गुरु ग्रंथ साहब सच्चे पातशाह जी की पावन पवित्र हजूरी विच गदली पिंड विखे भाई हरजिंदर सिंह जी ਅਤੇ ਭਾਈ ਸੁਖਦੇਵ ਸਿੰਘ ਜੀ ਕੌਮ ਦੇ ਮਹਾਨ ਸ਼ਹੀਦਾਂ ਦੀ ਪਵਿੱਤਰ ਸਲਾਨਾ ਯਾਦ ਮਨਾਉਂਦੇ ਹੋਏ ਗੁਰੂ ਖਾਲਸਾ ਜੀ ਮੈਂ ਪਹਿਲਾਂ ਹੀ ਬੇਨਤੀ ਕਰਦੇ ਹਾਂ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਸਮੁੱਚੀ ਸਿੱਖ ਕੌਮ ਦਾ ਜਿਸ ਵੀ ਕਿਸੇ ਗੁਰਸਿੱਖ ਦਾ सालाना समागम श्री अखंड पाठ साहब के भोग श्री अकाल तख्त साहब से पाए जाते हैं एक बहुत फखर वाली गल दुनिया के विच मैसेज आपे चले जाता है कि यह किन्ने माण वाले सत्कार वाले गुरु के प्यारे सिख ने शहीद ने जिन्हों का श्री अकाल तख्त साहब से भोग पाया जाता है। आओ सारी संगत सब तो पहला गज के फतेह बुलाओ, कोई भी रसना वांझी ना रवे, सरबत संगत गज के फतेह बुलाओ, वाहिगुरु जी का खालसा वाहिगुरु जी की फतेह। 12-13 साल असी राजस्थान भाई सुखदेव सिंह दे पिंड जिला करनपुर विखे ये शहीदी समागम मनाते रहे, इस बार भी मनाया जा रहा, परदास की सेहत ठीक नहीं सी, इस बार मैं उत्थे नहीं जा सकिया, पर साध संगत उत्थे भी ऐन रौनकां लगदियां ने। राजस्थान के बहुत दूरों दूरों बेकर दे विच्चों गुरसिख आउंदे ने ते ये शहीदी मेले उत्थे भी लगदे ने। इंटरनेशनल पंथक दल वल्लों राजस्थान के प्रधान भाई प्रगट सिंह वह विशेष तौर पर सारे इस प्रोग्राम का प्रबंध कर रहे ने और उत्थे भी मनाया जा रहा। मैं संखेप में ही बेनती करा क्योंकि बहुत सारे बुलारे जे मैं कह लवां कि सारे ये जरनैल वड्डे वड्डे योधे वड्डे वड्डे लखारी इत्थे पहुंचे हुए हैं, जे उस ढंग दे नाल इस इकट्ठ का एनालिसिस करांगे ना तो इहनूं आपां लखां च गिण सकदे हां जे हिसाब दे इत्थे योधे आए हुए। सो भाई सुखदेव सिंह भाई हरजिंदर सिंह साडे इतिहास नूं इस तरह रिपीट कर गए कि जो असीं सत्तवीं अठवीं च पढ़ते सी ना, तुहानूं भी सवाल पुछे जाते होणगे वी की वाकई बाबा मनी सिंह जी ने क्या होगा भी मेरे गुट ते वार ना कर जलाद, तैनूं तेरे मालक का हुक्म है कि पोटा पोटा कटना, पहलां चार वार कर पोटियां ते, चौथा वार करी गुट ते, क्या होगा ये? पर हुण लगता ना भी क्या हो। भाई तारू सिंह जिन्हां दा अज जन्म दिहाड़ा है, साध संगत जी पूले नगर दा भाई तारू सिंह जी दा कोई कसूर नहीं, क्योंकि जिहड़ियां जालम सरकारां कसूर नहीं वेखदियां हुंदियां भी कसूर की है, उन्हां जुल्म करना हुंदा। भाई तारू सिंह नूं फड़िया, मैं विस्तार विच ना जावा, कहा गया कि तेरे केस कटने, कहिंदा नहीं केस नहीं कटे जा सकदे, कहिंदे कटांगे। कलगीधर महाराज दे चरणां च अरदास कीती, महाराज कृपा करियो मेरे केस ना कटे जा, नहीं कटे गए केस, पर खोपर लाता मंदे ना आपां। पर जे इन्हां गल्लां नूं रिपीट कीता ते जदों भाई हरजिंदर सिंह नूं भाई सुखदेव सिंह नूं फांसी दित्ती, जज ने फांसी सुनाई ते उन्हें हस के कहा, जज साहब तुसी सानू मौत नहीं सानू जिंदगी दिती है, जिंदगी आ मठियाई खाओ। इतिहास रिपीट नहीं किया, इतिहास रिपीट हुंदा साध संगत जदों एहो जे कौमी परवाने, फिर कोई जज्बात विच कह सकता है बिल्ला मेरे मार गोली छाती चौड़ी कर सकता है, जज्बात विच ਇਹੋ ਜਿਹੇ ਬਹੁਤ ਲੋਕ ਹੋ ਸਕਦੇ ਨੇ, ਪਰ ਇਹ ਜਜ਼ਬਾਤ ਨੂੰ ਸਾਲਾਂ ਬੱਧੀ ਬਰਕਰਾਰ ਰੱਖਣਾ, ਜੇਲ੍ਹ ਦੇ ਵਿੱਚ ਦੋ ਬੰਦਿਆਂ ਦੇ ਖਿਆਲ ਬਦਲ ਜਾਂਦੇ, ਯਾਰ ਐਵੇਂ ਫਸ ਗਏ, ਆਪਾਂ ਗੱਲ ਕਾਹਨੂੰ ਕਹਿਣੀ ਸੀ, ਨਹੀਂ ਇੱਕ ਤੋਂ ਦੂਜਾ ਵਾਧੂ ਉਦੋਂ ਗਾਂਹ ਕਦਮ ਕਰਨਾ। ਜੇਲ੍ਹ ਚਿੱਠੀਆਂ ਕੀ ਦੱਸਦੀਆਂ ਵੀ ਸਾਡਾ ਇੱਕ ਦਿਨ ਛਿਪਦਾ ਨਾ ਜਦੋਂ
ਤੇ ਸਾਡੇ ਕੁਝ ਕਦਮ ਕਲਗੀਧਰ ਦੀ ਗੋਦ ਵੱਲ ਨੂੰ ਵੱਧ ਰਹੇ ਆ। ਇਹ ਗੱਲਾਂ ਕੀ ਦੱਸਦੀਆਂ ਸਾਧ ਸਿੰਘ ਜੀ? ਇਹ ਸਾਡੀ ਜਵਾਨੀ 'ਚ ਰੰਗਤ ਭਰਦੀਆਂ, ਖੂਨ ਦੇ ਵਿੱਚ ਜੋਸ਼ ਭਰਦੀਆਂ ਕਿ ਇਹੋ ਜਿਹੇ ਲਾਲ ਪੈਦਾ ਹੋਏ ਨੇ ਜਿਨ੍ਹਾਂ ਨੇ ਇੱਕ ਇਹੋ ਜਿਹਾ ਇਤਿਹਾਸ ਸਿਰਜ ਦਿੱਤਾ। ਅੱਜ ਉਹਨਾਂ ਦੀ ਸ਼ਹਾਦੀ, ਉਹਨਾਂ ਦੀ ਸ਼ਹਾਦਤ ਦਾ ਸਦਕਾ ਹੀ ਸੀ ਭਾਈ ਲਾਲ ਸਿੰਘ ਵਰਗੇ 27-27 ਸਾਲ ਜੇਲ੍ਹ 'ਚ ਬੈਠੇ ਰਹੇ ਪਰ ਜਿਗਰ ਤੱਕ ਗਿਲਾ ਤੱਕ ਨਹੀਂ ਕੀਤਾ। ਭਾਈ ਹਵਾਰੇ ਵਰਗੇ ਅੱਜ ਵੀ ਜੇਲ੍ਹ 'ਚ ਬੈਠੇ ਨੇ, ਭਾਈ ਰਾਜਵਾਣੇ ਵਰਗੇ ਜੇਲ੍ਹ 'ਚ ਬੈਠੇ ਨੇ, ਪਰ ਸਾਧ ਸੰਗਤ ਉਹਨਾਂ ਗਿਲੇ ਕੀਤੇ। ਕੀ ਕਾਰਨ? ਕਾਰਨ ਕਿ ਭਾਈ ਸੁਖਦੇਵ ਸਿੰਘ ਵਰਗੇ, ਭਾਈ ਹਰਜਿੰਦਰ ਸਿੰਘ ਵਰਗੇ ਹੀਰੇ ਜਿਨ੍ਹਾਂ ਨੇ ਕੌਮ ਦੀ ਖਾਤਰ ਆਪਾਂ ਨਿਸ਼ਾਵਰ ਕੀਤਾ। ਮੈਂ ਇੱਕੋ ਬੇਨਤੀ ਕਰਕੇ ਸਮਾਪਤੀ ਕਰਦਾ ਸਾਧ ਸੰਗਤ ਜੀ। ਸਨ 1983 ਦਸੰਬਰ ਦੀ ਗੱਲ, ਸੰਤ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਤੇ ਗੰਗਾ ਨਗਰ ਦੀ ਇਕਾਈ ਫੈਡਰੇਸ਼ਨ ਦੀ ਉੱਥੇ ਪਹੁੰਚੀ ਹੋਈ ਸੀ। ਉਹਨਾਂ ਦੇ ਵਿੱਚੋਂ ਕੁਝ ਵਿਚਾਰਾਂ ਸੰਤਾਂ ਨੇ ਇਕੱਲਿਆਂ ਨਾਲ ਉਹਨਾਂ ਨਾਲ ਕੀਤੀਆਂ ਤੇ ਸ਼ਾਮ ਨੂੰ ਭਾਈ ਹਰਮਿੰਦਰ ਸਿੰਘ ਸੰਧੂ, ਜਿਹਦੇ ਨਾਲ ਮੈਂ ਕਾਫੀ ਲੰਮਾ ਸਮਾਂ ਕੰਮ ਕੀਤਾ ਫੈਡਰੇਸ਼ਨ 'ਚ, ਮੈਨੂੰ ਕਹਿੰਦਾ ਸੰਤਾਂ ਨੂੰ ਇੱਕ ਜ਼ਰੂਰੀ ਗੱਲ ਪੁੱਛਣੀ ਹੈ ਵੀ ਆਪਣੇ 'ਚੋਂ ਇੱਕ ਜਾਣੇ ਨੂੰ ਇਰਾਨ ਜਾਣਾ ਪੈਣਾ। ਮੈਂ ਕਿਹਾ ਵੀ ਤੂੰ ਹੀ ਪੁੱਛ ਸਕਦਾ, ਤੂੰ ਤਾਂ ਇੰਨਾ ਨੇੜੇ ਆ। ਕਹਿੰਦਾ ਵੀ ਨਹੀਂ, ਇਹ ਮੈਂ ਤੁਹਾਡੀ ਡਿਊਟੀ ਲਾਉਣਾ ਹੈ। ਮੈਂ ਰਾਤ ਨੂੰ ਸੰਤਾਂ ਨੂੰ ਪੁੱਛਿਆ ਵੀ ਸੰਧੂ ਆ ਗੱਲ ਕਹਿੰਦਾ। ਸੰਤ ਕਹਿੰਦੇ ਵੀ ਜੇ ਸੰਧੂ ਕਹਿੰਦਾ ਤਾਂ ਕੋਈ ਗੱਲ ਵਿੱਚ ਵਜਨ ਹੋਏਗਾ, ਉਹਨੂੰ ਪੁੱਛ ਲੈਣਾ ਚਾਹੀਦਾ ਕੀ ਗੱਲ ਹੈ। ਮੈਂ ਬੇਨਤੀ ਕਰਾਂ ਕਿ ਉਸੇ ਰਾਤ ਹੀ ਫੈਸਲਾ ਹੋਇਆ ਕਿ ਇੱਕ ਬੰਦਾ ਜਾਏਗਾ। ਮੈਨੂੰ ਇਹ ਵੀ ਝਿਜਕ ਨਹੀਂ ਕਿ ਉੱਥੇ ਆਇਤੁੱਲਾ ਖੁਮੈਨੀ ਨੂੰ ਮਿਲਣਾ ਸੀ, ਉਹਨਾਂ ਦੇ ਵਿੱਚੋਂ ਹੀ ਬੰਦਾ ਭੇਜਿਆ ਗਿਆ ਕਿ ਹਾਂ ਜਾਣਾ ਚਾਹੀਦਾ। ਇਹੋ ਜਿਹੇ ਫੈਸਲੇ ਲੈਣ ਵਾਲੇ ਉਹਨਾਂ ਦੇ ਵਿੱਚ ਹੀ ਭਾਈ ਹਰਜਿੰਦਰ ਸਿੰਘ ਹੁੰਦੇ ਸੀ। ਜਦੋਂ ਹੀਰਿਆਂ ਦੀ ਪਰਖ ਹੁੰਦੀ ਨਾ ਸਾਧ ਸੰਗਤ, ਪਤਾ ਉਦੋਂ ਲੱਗਦਾ ਹੈ ਵੀ ਇਹਨਾਂ ਦੇ ਵਿੱਚ ਹੀ ਫੌਜਾਂ ਦੇ ਵਿੱਚ ਕਿਹੋ ਜਿਹੇ ਯੋਧੇ ਬੈਠੇ ਨੇ, ਕਿਹੋ ਜਿਹੀ ਸੋਚ ਦੇ ਮਾਲਕ ਬੈਠੇ ਨੇ। ਸੋ ਇਹ ਕੌਮਾਂ ਜਿਹੜੀਆਂ ਇਹੋ ਜਿਹੀਆਂ ਸਿਰਲੱਥ ਕੌਮਾਂ ਹੁੰਦੀਆਂ ਨਾ, ਸਰਕਾਰਾਂ ਉਹਦੇ ਤੋਂ ਕੰਬਦੀਆਂ ਹੁੰਦੀਆਂ। ਮੈਂ ਬੇਨਤੀ ਕਰਾਂ ਕਿ ਜਿਹੜੇ ਯੂਪੀ ਦੇ ਵਿੱਚ ਆਚਾਰ ਸਿੰਘ ਸ਼ਹੀਦ ਕਰ ਦਿੱਤੇ ਗਏ, ਸਾਧ ਸੰਗਤ ਕੱਲ੍ਹ ਨੂੰ ਪਰਸੋਂ 12 ਤਰੀਕ ਨੂੰ ਉਹਨਾਂ ਦਾ ਭੋਗ ਹੈ, ਜਿਨ੍ਹਾਂ ਵਿੱਚੋਂ ਭਾਈ ਨਛੱਤਰ ਸਿੰਘ ਜਿਨ੍ਹਾਂ ਦੀ ਉਮਰ 60 ਸਾਲ ਹੈ, ਭਾਈ ਲਵਪ੍ਰੀਤ ਸਿੰਘ ਜਿਨ੍ਹਾਂ ਦੀ ਉਮਰ 20 ਸਾਲ ਹੈ, ਇਸੇ ਤਰ੍ਹਾਂ ਭਾਈ ਦਲਜੀਤ ਸਿੰਘ ਜਿਨ੍ਹਾਂ ਦੀ 35 ਸਾਲ ਉਮਰ ਹੈ, ਭਾਈ ਗੁਰਵਿੰਦਰ ਸਿੰਘ ਜਿਨ੍ਹਾਂ ਦੀ 19 ਸਾਲ ਉਮਰ ਹੈ। ਇੱਕ ਕੇਂਦਰੀ ਮੰਤਰੀ ਦਾ ਪੁੱਤਰ ਆਪਣੀ ਗੱਡੀ ਦੇ ਥੱਲੇ ਦਰੜ ਕੇ ਲੰਘ ਜਾਵੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲੇ ਨਾ? ਸਾਧ ਸੰਗਤ ਜੀ, ਪ੍ਰਧਾਨ ਮੰਤਰੀ ਦਾ ਕੁੱਤਾ ਮਰ ਜਾਏ ਨਾ, ਕੁੱਤਾ ਉਹ ਤੇ ਅਫਸੋਸ ਜ਼ਾਹਰ ਕਰੇਗਾ। ਸਿੱਖ ਕੌਮ ਦੀ ਸਾਡੀ ਤਾਂ ਇੰਨੀ ਵੀ ਕਦਰ ਨਹੀਂ ਇਸ ਪ੍ਰਧਾਨ ਮੰਤਰੀ ਦੇ ਦਿਲ ਵਿੱਚ, ਪਰ ਤੁਸੀਂ ਯਾਦ ਰੱਖਿਓ ਜੇ ਅੱਜ ਇਹਨਾਂ ਪ੍ਰਧਾਨ ਮੰਤਰੀਆਂ ਦੇ ਦਿਲ ਵਿੱਚ ਉਸ ਸਿੱਖ ਕੌਮ ਦੀ ਇਹ ਕਦਰ ਨਹੀਂ ਜਿਨ੍ਹਾਂ ਨੇ 98% ਸ਼ਹਾਦਤਾਂ ਦਿੱਤੀਆਂ ਨੇ, ਤੇ ਇਹ ਸ਼ਹਾਦਤਾਂ ਇਹਨਾਂ ਦੇ ਸਿਰ ਤੇ ਨਹੀਂ। ਤੁਸੀਂ ਦੇਖੋਗੇ ਕਿ ਇਹਨਾਂ ਸ਼ਹਾਦਤਾਂ ਨੇ ਇਹੋ ਜਿਹੇ ਰੰਗ ਲਿਆਉਣੇ ਆ ਕਿ ਇਹੋ ਜਿਹੇ ਪ੍ਰਧਾਨ ਮੰਤਰੀ ਹੱਥ ਜੋੜ ਕੇ ਤੁਹਾਡੇ ਮੂਹਰੇ ਖੜਨਗੇ। ਅੱਜ 6ਵਾਂ ਦਿਨ ਹੋ ਗਿਆ, ਨਾ ਤੇ ਉਹ ਮੰਤਰੀ ਦਾ ਪੁੱਤਰ, ਨਾ ਮੰਤਰੀ ਵੱਲੋਂ ਅਸਤੀਫਾ, ਨਾ ਦੇਸ਼ ਦੇ, ਨਾ ਸਟੇਟ ਦੇ ਚੀਫ ਮਿਨਿਸਟਰ ਵੱਲੋਂ ਕੋਈ ਬਿਆਨ, ਨਾ ਗ੍ਰਹਿ ਮੰਤਰੀ ਵੱਲੋਂ ਕੋਈ ਬਿਆਨ। ਸਿੱਖ ਕੌਣ ਹੈ? ਸਿੱਖ ਅੱਜ ਦੁਨੀਆ ਦੇਖ ਲਵੇ, ਜਦੋਂ ਅਸੀਂ ਗੱਲ ਕਰਦੇ ਹਾਂ ਨਾ ਸਾਡੀਆਂ ਗੱਲਾਂ ਚੁੱਭਦੀਆਂ, ਬਈ ਤੁਸੀਂ ਵੀ ਬਰਾਬਰ ਦੀ ਰੋਟੀ ਖਾਂਦੇ ਆ, ਤੁਸੀਂ ਵੀ ਬਰਾਬਰ ਦੀਆਂ ਦੁਕਾਨਾਂ ਚਲਾਉਣੇ ਆ, ਤੁਸੀਂ ਆਪਦੀ ਗੱਡੀ ਲਈ ਫਿਰਦੇ ਆ, ਤੁਸੀਂ ਆਪਦਾ ਟਰੈਕਟਰ ਲਈ ਫਿਰਦੇ ਆ, ਤੁਸੀਂ ਵੀ ਦੇਸ਼ 'ਚ ਉਵੇਂ ਹੀ ਰਹਿੰਦੇ ਆ ਜਿਵੇਂ ਬਾਕੀ ਦੇ ਵਸਨੀਕ ਰਹਿੰਦੇ ਨੇ, ਜਿਵੇਂ ਬਹੁ ਗਿਣਤੀਆਂ ਰਹਿੰਦੀਆਂ, ਤੁਸੀਂ ਵੀ ਉਵੇਂ ਰਹਿੰਦੇ ਆ। ਆ ਵੇਖ ਲਿਆ ਵੀ ਆਪਾਂ ਉਵੇਂ ਹੀ ਰਹਿੰਦੇ ਆ, ਚਾਰ ਬੰਦਿਆਂ ਨੂੰ ਗੱਡੀਆਂ ਰਗੜ ਕੇ ਚਲੀਆਂ ਜਾਣ ਤੇ ਸਟੇਟ ਦਾ ਕੀ, ਸੈਂਟਰ ਦਾ ਕੋਈ ਵਜ਼ੀਰ ਤੱਕ ਬੋਲੇ ਨਾ, ਮੂੰਹ ਨਾ ਖੋਲੇ, ਆਪਾਂ ਬਰਾਬਰ ਦੇ ਸ਼ਹਿਰੀ ਹਾਂ। ਇਹੀ ਗੱਲ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੀ ਕਿ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ, ਇੱਥੇ ਅਸੀਂ 2 ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ। ਇਹ ਗੱਲਾਂ ਅੱਜ ਵੀ ਆਪਣੀ ਵਿਚਾਰ ਆਪਣੇ ਜੇਹਨ ਵਿੱਚ ਰੱਖਣੀ ਚਾਹੀਦੀ ਹੈ। ਇਹੀ ਭਾਈ ਹਰਜਿੰਦਰ ਸਿੰਘ ਅਤੇ ਭਾਈ ਸੁਖਦੇਵ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਹੀ ਦਾਸ ਖਿਮਾ ਦਾ ਜਾ ਚੁੱਕਾ ਹੈ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ, ਸਟੇਟ ਸੈਕਟਰੀ ਸਾਹਿਬ ਦਾ, ਸਮੁੱਚੇ ਪਰਿਵਾਰ ਦਾ ਦਾਸ ਤਹਿ ਦਿਲੋਂ ਧੰਨਵਾਦ ਹੈ।
10,000 ਰੁਪਇਆ ਅਸੀਂ ਸ਼ਹੀਦਾਂ ਦੇ ਲੰਗਰ ਵਿੱਚ ਸੋ ਸੇਵਾ ਤੁਸੀਂ ਜੀ ਸੇਵਾ ਸਾਡੀ ਪ੍ਰਵਾਨ ਕਰਨੀ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਭਾਈ ਜਸਵੀਰ ਸਿੰਘ ਰੋਡੇ ਜੀ ਦਾ ਭਾਈ ਨਰੈਣ ਸਿੰਘ ਜੀ ਚੌੜਾ ਸੰਗਤ ਦੇ 2 ਮਿੰਟ ਲਈ ਦਰਸ਼ਨ ਕਰਨਗੇ ਭਾਈ ਨਰੈਣ ਸਿੰਘ ਜੀ ਚੌੜਾ